Waheguru Ji Ka Khalsa, Waheguru Ji Ki Fateh. So today I'm here with the organizer of the Gatka competition. Das Maidan-E-Jung Singh. And I'm going to ask him a few questions on what it's like to set up the competition and a little bit, like an in-depth interview on why he set up the competition. So my first question for you is, what was it like to set up the event? To set up the event, there's a lot of organizing parts of it, a lot of logistics that you need to consider, and a lot of moving parts. We've been organizing this for almost a year. Our organizing team starts at least eight, nine months to a year in advance for the next year's event. So it's a lot of work. It's a lot of work. It's a lot of coordination with a lot of gurdwaras, a lot of Gatka teams, and a lot of players. As you can see, we have over 100 Gatka players today, and you can only imagine the coordination that we have to do between coordinating between the teams and the gurdwara and the location services and all that stuff. So it's a lot of work. So today, Maidan-E-Jung 2019, we have teams, I would say about 10 to 12 teams that participated today. Teams came from California Gatka Dal, Montreal Gatka Dal, Toronto, Indiana, Virginia, Maryland, Philadelphia, New Jersey, what else? And there's like about 3 Gatka Kare here in New York City that are participating today. So you guys do this every year, correct? Yes, we do this every year. And how long have you been doing it for? So this is our 5th year. First 2 years we did it in, well, first 4 years we did it in New Jersey, in Carteret, New Jersey. And this is our first year here in Richmond Hill. It was at the request of the local Sangath here and Gatka players that they asked us to do this event here this year. So we've been coordinating with them. But yeah, this is our 5th year. We started in 2014. So have you seen like a major growth in people who do Gatka now? Huge. That was huge. In 2014, we started off with about 35 to 40 players in this competition. And like I said before, we have over 100 players that are competing this year. And with the growth of this individual program, Maidan-E-Jung, every year we get requests from the tri-state area, the East Coast, that they want to teach Gatka in their local gurdwaras. So we started off with 2 teams, and today we have about 10 to 12 teams participating. That's really good, because it expands like the reach of kids learning about Gatka. Mm-hmm. Was it hard getting like a lot of financial support and just general support from the community? It's financial support is one of the biggest hurdles that we face every year. Is it hard? Yes, but do we Gurusadi ke padinar? Do we make it happen? Gurusab makes it happen, yes. So yes, it's hard, but is it impossible with Gurusab's kirpa? No, it's always possible as long as Gurusab, you know, gives us his kirpa. So why did you decide to start this event? So this event was started in 2014 with the intention of creating a local East Coast competition. That was our initial intent, because there's other international competitions that we have in North America. But this year, well, a couple years ago, 2014, when we started, we wanted something local that was here on the East Coast. So that's how we ended up starting it as an East Coast competition. But as you can see, the event has grown over the years, and we're North American now. We let all North American teams participate in our event. And what is your goal with this like tournament? Like, what do you like in like 10 years with this competition? Like, what do you want to happen? So there's a lot of moving parts, and when we talk about goals, we have different short-term and long-term goals. Short-term goals are to improve our Gatka competition every year. However, if we talk about long-term goals, our long-term goal with this competition is to create more Gatka teams on the East Coast, have more Sikh youth participate in Gatka tournaments. Through Gatka, we aim
to bring them into Sikhi, Guru Sadi Ke Padanar. Because when our youth, Sikh youth learns Gatka, they are connected to Bana, they are connected to Sikhi, they are connected to Gurmat, they are connected to Gurbani. So that's our long-term goal, to get the Sikh youth together, have them learn Gatka, and then through Gatka we want to take them to the next step into Sikhi, Guru Sadi Ke Padanar, and progress them in their Sikhi. What message would you like to send to kids who are thinking about starting Gatka or who are just starting Gatka? Sure. I would love to give my personal example and the things that organized with us. I started Gatka back when I was 16 or 17, probably over 12, 15 years ago. I personally did not, I was not Amritari. I did not have my kiss. I did not keep my kiss. I wasn't Amritari at all. The first thing I ever in my life, anything Sikhi related I did was I learned Gatka first. And slowly, after I started learning Gatka, I started learning Kirtan, Tabla, Santhya, Gurbani, Vichar, Gurmat, all that stuff. So this is an excellent way with Gatka to come into Sikhi, Guru Sadi Ke Padanar. So this is something I would like to get out to the Sikh youth, that this martial art, Sikh martial arts that we have, it's amazing to connect with our local Sikh youth and at a national level. Because today we have over 6 to 7 teams that came in from different states. So it's Gatka is amazing to connect with our Sikh youth and to connect to our Sikh youth. Thank you so much for organizing this event and having this interview. Your event really changed the way like everyone does Gatka, because now there are kids from all over the state, mm-hmm. and different states near us doing Gatka. Like our Gurdwara recently started its own Gatka classes. Mm-hmm. I started learning Gatka, and it's really been a huge help. Thank you so much. Waheguru Khalsa, Waheguru Ji Ki Fateh. Hello, today we're here at Richmond Hill Gurdwara Sahib, the Sikh Culture Society, and we're doing some interviews of the competitors in the Gatka competition and some of the spectators. So we have one of the spectators, and your name is? Ashavdeep Singh. And where are you from, Ashav? I'm right here in Queens, New York. And what did you like the most about this competition? I mean, compared to last year, the competition is way more organized. And there's a bigger group participating in it, and it's pretty fun. Thank you for your input, Ashav. ਭਾਈ ਮਨਜੋਤ ਸਿੰਘ ਸ਼ਹੀਦ ਬਾਬਾ ਜੀ ਸਿਕੰਦਰਾ ਖਾਲਾ ਤੇ ਗੁਰਨੂਰ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਗੱਤਾ ਅਖਾੜਾ ਮੰਡਰੀਆਲ ਉਹ ਤੋਂ ਉਪਰੰਤ ਗੋਰੀ ਬਾਬਾ ਸਿੰਘ ਸ਼ਹੀਦ ਬਾਬਾ ਜੀ ਸਿਕੰਦਰਾ ਖਾਲਾ ਤੇ ਦਮਨ ਪ੍ਰੀਤ ਸਿੰਘ ਮਹਿਲਰ ਗੱਤਾ ਅਖਾੜਾ ਨਾਲ ਹੀ ਮਜ਼ਾਰ ਵਿੱਚ ਤਿਆਰ ਬਾਬਾ ਮਨਜੋਤ ਨੌਜਵਾਨ ਭਾਈ ਅਮਰੀਕ ਸਿੰਘ ਜੀ ਜੋ ਹਜ਼ੂਰੀ ਅਬਦਲ ਨਗਰ ਸੋ ਸੱਤ ਕੰਨ ਸ੍ਰੀ ਜੂਟ ਸਾਹਿਬ ਤੋਂ ਹੈ ਸੋ ਬਹੁਤ ਕਿਰਪਾ ਕੀਤੀ ਬਾਬਾ ਜੀ ਪਹੁੰਚਿਆ ਬਾਉਂਡਰੀ ਆ ਤੋਂ ਆਪਣਾ ਦਲ ਪੰਥ ਲੈ ਕੇ ਉਹਨਾਂ ਨੂੰ ਜੈ ਜੀ ਆਖਿਆ ਜਾਂਦਾ ਲਓ ਜੀ ਬਿਸਰਬਾਜੀ ਪਾਉਣ ਦਾ ਇਸ਼ਾਰਾ
गरनूर सिंह ने खाते गया बिशरमा जी चढ़ के बार बार की कोशिश मंजोत सिंह ने पर लेकिन गरनूर सिंह ने खाता खोलिया लात के बार बजा गरनूर सिंह ने बांके बार मार के दो पॉइंट ओए होए दूसरे पास से मंजोत सिंह शहीद बाबा अजीत सिंह गटका खड़ा पॉइंट का इशारा गरनूर सिंह ने खाते गया टाइम आउट का इशारा स्कोरकीपर नु बेनती है सो संघ दे बैच पहुंच चुके ने श्रीमान संत बाबा गुरिंदर सिंह जी मंडी वाले जो हरियाणे तो ने बाबा जी ने पहुंचे थे जगारी ना स्वागत किया जाता बोले सो बाबा जी पहुंचे रन बेनती है स्टेज पे आ सो बाबा गुरिंदर सिंह जी मंडी जो हरियाणे तो ने सो खालसा जी उन्होंने जी आख्या जाता हाँ जी सो इस वे बिछल बजी सॉरी माफ करना बाबा गुरिंदर सिंह जी मांडी साहब वाले जो हरियाणे तो ने और साढ़े स्टेज के विराजमान ने खालसा जी ये गुरु नानक जी फलवारी के फौलिया संत समूह अनेक मती के सो खालसा जी जेड़ा भी खालसा जी गुरु नानक साहब जी की सिक्खी जी आ ਉਹਨੂੰ ਖਾਲਸਾ ਵੀ ਪਾਣੀ ਦਿੰਦਾ ਉਹਨੂੰ ਖਾਲਸਾ ਵੀ ਉਹ ਟੇਕਰ ਕਰਦਾ ਜਿੰਨੀਆਂ ਵੀ ਸਾਡੀਆਂ ਸੰਪਰਦਾਵਾਂ ਜਥੇਬੰਦੀਆਂ ਆ ਉਹ ਸਰਕਾਰ ਜੋ ਹੈ ਖਾਲਸਾ ਵੀ ਸਾਨੂੰ ਸਾਰੀਆਂ ਜਥੇਬੰਦੀਆਂ ਦਾ ਸਤਿਕਾਰ ਕਰਨਾ ਚਾਹੀਦਾ ਸੋ ਹਾਂਜੀ ਆਪਾਂ ਮੈਦਾਨ ਵੱਲ ਵਧੀਏ ਹਾਂਜੀ ਸੋ ਪੌਣ ਦਾ ਇਸ਼ਾਰਾ ਹਾਂਜੀ ਲਓ ਜੀ ਬਿਸਰ ਬਾਜੀ ਬਾਰ ਮਾਰ ਦੀ ਕੋਸ਼ਿਸ਼ ਪਾਉਣ ਦਾ ਇਸ਼ਾਰਾ ਮੋਂਟਰੀਆਲ ਤੋਂ ਗੁਰਨੂਰ ਸਿੰਘ ਦੇ ਖਾਤੇ ਗਿਆ ਹਾਂਜੀ ਬਾਬਾ ਜੀ ਦੀ ਬਿਸਰ ਜਿਹੜੀ ਆ ਦਲਵੀਰ ਸਿੰਘ ਹਾਂਜੀ ਪਾਉਣ ਦਾ ਇਸ਼ਾਰਾ ਮਨਜੋਤ ਸਿੰਘ ਦੇ ਖਾਤੇ ਗਿਆ ਸ਼੍ਰੀ ਬਾਬਾ ਅਜੀਤ ਸਿੰਘ ਜੀ ਗਤਕਾ ਖੜਾ ਗੁਰਨੂਰ ਸਿੰਘ ਬਾਬਾ ਬੰਦਾ ਸਿੰਘ ਜੀ ਬਹਾਦਰ ਗਤਕਾ ਖੜਾ ਮੋਂਟਰੀਆਲ ਤੋਂ ਦਲਵੀਰ ਸਿੰਘ ਨੇ ਕੀਤਾ ਇਸ਼ਾਰਾ ਦਿੱਤਾ ਪੁਆਇੰਟ ਮਨਜੋਤ ਸਿੰਘ ਨੂੰ ਮਨਜੋਤ ਸਿੰਘ ਕਿਹਾ ਬਾਬੀ ਚਿੱਕਰ ਨਾ ਮੈਂ ਲੈਣੇ ਪੁਆਇੰਟ ਹੋਰ ਗੁਰਨੂਰ ਸਿੰਘ ਕਹਿੰਦਾ ਮੈਂ ਵੀ ਖੜਾ ਲੈ ਕੇ ਬਹਾਦਰ ਜਿਹੜੇ ਲੈਣੇ ਤੂੰ ਪੁਆਇੰਟ ਹਾਂਜੀ ਲਓ ਜੀ ਬਿਸਰ ਬੱਜੀ ਆਮੋ ਸਾਹਮਣੇ ਦੋਨੇ ਹੀ ਬਾਲ ਮਾਰਿਆ ਮੋਂਟਰੀਆਲ ਦੇ ਗੁਰਨੂਰ ਸਿੰਘ ਨੇ ਦੂਜੇ ਪਾਸੇ ਨਿਊਜਰਸੀ ਦਾ ਹੋਰ ਹਰਸ ਪੁੱਤਰ ਮਨਜੋਤ ਸਿੰਘ ਉਹ ਵੀ ਖਾਲਸਾ ਜੀ ਚੜ੍ਹ ਕੇ ਚੜ੍ਹਾਈ ਕਰ ਰਿਹਾ ਅਮੈਰੀਕਾ ਅਤੇ ਕਨੇਡਾ ਦਾ ਮੈਚ ਚੱਲ ਰਿਹਾ ਸੋ ਖਾਲਸਾ ਜੀ ਅਗਲਾ ਮੈਚ ਜਿਹੜਾ ਆ ਉਹ ਗੁਰੂ ਇਕਬਾਲ ਸਿੰਘ ਸ਼ੀਰ ਬਾਬਾ ਜੀ ਸਿੰਘ ਗੱਤਕਾ ਖੜਾ ਅਤੇ ਦਮਨਜੀਤ ਸਿੰਘ ਮੈਰੀਡਨ ਗੱਤਕਾ ਖੜਾ ਉਹਨਾਂ ਨੂੰ ਬੇਨਤੀ ਆ ਤੋੜਨ ਦਾ ਇਸ਼ਾਰਾ ਬਿਸਰ ਬੱਜੀ ਸੰਪੂਰਨ ਅਮੈਰੀਕਾ ਤੇ ਕੈਨੇਡਾ ਦਾ ਮੈਚ ਸੀ ਸੋ ਖਾਲਸਾ ਜੀ ਜਿਸ ਵੇਲੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੰਜਾਬ ਖਾਲਸਾ ਦੀ ਬੈਠ ਵੀ ਕੀਤੀ ਗਈ ਉਸ ਵੇਲੇ ਸਾਧ ਸੰਗਤ ਜੀ ਮੁਕਾਬਲੇ ਜੇਤੂ ਮਨਜੋਤ ਸਿੰਘ ਜੀ ਬੋਲੇ ਸੋ ਨਿਹਾ ਅਗਲਾ ਮੈਚ ਗੁਰੂ ਇਕਬਾਲ ਸਿੰਘ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਟੁਡੇ ਵੀ ਹੇਅਰ ਵਿਦ ਗੁਰਜੋਤ ਸਿੰਘ ਐਂਡ ਗੁਰਜੋਤ ਸਿੰਘ ਹਾਊ ਆਰ ਯੂ ਡੂਇੰਗ ਟੁਡੇ ਆਮ ਡੂਇੰਗ ਵੈਲ ਐਂਡ ਸੋ ਆਈ ਸੋ ਵਾਟਸ ਯੂਰ ਮੇਨ ਇਨਵੋਲਵਮੈਂਟ ਟੁਡੇ ਇਨ Maidan-E-Jung. So in Maidan-E-Jung today, I'm a participant in the Sing Senior Group, which is 18 to 30 years old. Okay. And you're also a coach, I heard. Is that yes. correct? Yes. So in Virginia, which is our missile of DC Gatka Dal, I've been teaching for about a year now. Okay, that's good. So approximately how many students do you have? So we have about 22 committed players in our Gatka Dal. And so you said you've been teaching for a year? Yeah. Okay. And so what do you notice in students' behavior and how they act after they've started to learn Gatka? So I've noticed that
students have been more enthusiastic in coming to the Gurdwara. We started with just me and my friend who was interested in learning Gatka. From there, it grew to 5, it eventually grew to 10, then 20, and now we have a Sangat at our Gurdwara for younger kids. And I've noticed that they're more enthusiastic about coming to the Gurdwara as well as being physically fit. I noticed that a lot of them started exercising on their own as well. That's really good. We really need a lot of people to be healthy, and Gatka really promotes that. Definitely. So, has participation increased over time of Gatka? Yeah, so like I was saying before, we started with 2, we're up to 22 now. So it's definitely increased, and I'm hoping that it will continue to increase just like this. And what's your main message for kids who do Gatka or want to get into Gatka? My main message is that you should, when playing Gatka, you should always leave your ego out, right? That you should never become aggressive or say that, you know, that I deserved that. Whenever a referee is making a decision, you should always respect it, respect the elders that are making calls, and never let your anger control you during Gatka. Okay, thank you. आज तेरा पॉइंट है शराब का जीप समझे खाते गया हाँ जी चलो बाबा जी दूसरे बाजी आमो सामने छोटी छोटी घर की बार बजा हाँ जी एक पॉइंट है शराब का तुम जीप से ही लो नाली नाले नाम कर दिए जी एस मैच में जेतु स्कोर आप जी ने देखी है ते पाई जाती जिंदगी So we're here today with another one of our competitors for the competition. So we're here with Karambir Singh from DC Gatka Dal, Virginia. So you came all the way from Virginia? Yeah, I did. And it was because Ranjit Virji told us to come, and then we've been training for like a little while, so it was a good experience. It's my first competition, so wanted to get a feel for it. So how long have you been doing Gatka? I started doing Gatka about last year. Okay, so what's your favorite part of this competition? Well, I mean, the whole experience is pretty good, you know, like meeting other players, you know, spreading Gatka around, that's the best part about it, you know, the Soti competitions, that's just, you know, all like part of the game, but the biggest thing is spreading Gatka around. Thank you. So, Haji, Vishalpati, point kise kari? Haji, aamo saamne dhone kara, baar maa ki koshish point da shara pipi Marmeet kao ki latte baar maareya, so Shaheed Baba ji se ni Gatka khada. Rokya, oho, phir baar, tumanda ke dhokya, keski ka baar maa ke pipi Marmeet kao ne, kar baar apne khate lai. ਹਾਂਜੀ ਬੀਬੀ ਮਰਜੀਤ ਕੌਰ ਜੀ ਸਟੇਜ ਸੱਜੇ ਪਾਸੇ ਰਫੀ ਨੇ ਇਸ਼ਾਰਾ ਕੀਤਾ ਸਾਂਝਾ ਬਾਲ ਰਫੀ ਸਾਹਿਬਾਂ ਸਮਝਾ ਰਹੇ ਹਨ ਹਾਂਜੀ ਦੇਖੋ ਜੀ ਜਿਹੜੀ ਖੇਡ ਹੈ ਉਹਨੂੰ ਸਾਫ਼ ਰੱਖੀਏ ਵੱਧ ਤੋਂ ਵੱਧ ਲੱਤ ਦਾ ਇਸ਼ਾਰਾ ਲੱਤ ਦਾ ਵਾਰ ਕਰਦਾ ਬੀਬੀ ਵਰਜੀਤ ਕੌਰ ਨੇ ਪੁਆਇੰਟ ਲਿਆ ਵੱਧ ਚੜ ਕੇ ਬੀਬੀ ਸੁਪਰੀਮ ਕੌਰ ਅੱਗੇ ਆਈ ਉਹ ਕਹਿੰਦੀ ਮੈਂ ਵੀ ਘੱਟ ਨਹੀਂ ਭੈਣੇ ਮੈਂ ਵੀ ਤੇਰੇ ਕੋਲ ਪੁਆਇੰਟ ਉਹ ਵੀ ਲੈਣੇ ਜਿਵੇਂ ਤੂੰ ਲੈਣੇ ਆ ਹਾਂਜੀ ਬਾਬਾ ਦੀਵਾਨ ਸਿੰਘ ਜੀ ਕਿਸੇ ਦਾ ਕੋਈ ਪੁਆਇੰਟ ਨਹੀਂ ਪੁਆਇੰਟ ਦਾ ਇਸ਼ਾਰਾ ਬੀਬੀ ਵਰਜੀਤ ਕੌਰ ਜੀ ਲਾਤੇ ਬਾਹਰ ਵੱਜਿਆ ਓਹੋ ਹੋ ਸੋਟੀ ਕਹਿੰਦੀ ਚੁੰਨੀ ਚੜ ਗਈ ਪੁਆਇੰਟ ਦਾ ਇਸ਼ਾਰਾ ਬਾਬਾ ਜੀ ਕਹਿੰਦੇ ਕਿਸੇ ਦਾ ਨਹੀਂ ਲਓ ਜੀ ਇਸ ਵੇਲੇ ਪਿਛਲੇ ਬੱਜੀ ਦੋਨੇ ਪੈਣਾ ਆਮੋ ਸਾਹਮਣੇ ਪੀਲਾ ਮੈਚ ਆ ਬੀਬੀਆਂ ਦਾ ਲੋਕੇ ਖੋ ਗਿਆ ਪੁਆਇੰਟ ਦਾ ਇਸ਼ਾਰਾ ਬੀਬੀ ਜੀ ਠਹਿਰ ਜਾਓ ਡੀਸੀ ਤੋਂ ਤੁਸੀਂ ਆਏ ਆ ਬੰਦੇ ਆ ਟਰੰਪ ਦਾ ਆਰਡਰ ਚੱਲਦਾ ਪਰ ਇੱਥੇ ਨਹੀਂ ਚੱਲਣਾ ਪੁਆਇੰਟ ਦਾ ਇਸ਼ਾਰਾ ਬੀਬੀ ਮਨਜੀਤ ਕੌਰ ਦੇ ਖਾਤੇ ਗਿਆ ਪਿਛਲੇ ਬੱਜੀ ਹਾਂਜੀ ਸੋ ਰੋਕਿਆ ਬੜੇ ਪਿਆਰ ਨਾਲ ਠੋਕਿਆ ਪਰ ਬਾਬੇ ਜਗਾਨ ਸਿੰਘ ਕਹਿੰਦੇ ਵੀ ਪੁਆਇੰਟ ਦਾ ਇਸ਼ਾਰਾ ਨਹੀਂ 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 ਸੋ ਲਾਤੇ ਬਾਰ ਬਾਰ ਕੇ ਬੀਬੀ ਮਨਜੀਤ ਕੌਰ ਨੇ ਪੁਆਇੰਟ ਆਪਣੇ ਖਾਤੇ ਲਿਆ ਸੋ ਨਾਲੀ ਨਾਲ ਦੱਸ ਦਈਏ ਇਸ ਕੈਟੇਗਰੀ ਦੇ ਵਿੱਚ ਬੀਬੀ ਸੁਖਮਨ ਕੌਰ ਜੀ ਨੂੰ ਇਸ ਮੈਂ ਇਸ ਕੈਟੇਗਰੀ ਤੇ ਇਸ ਗਰੁੱਪ 'ਚ ਬਾਈ ਕੀਤਾ ਜਾਂਦਾ ਆ ਤੁਹਾਡੀ ਵਾਰ ਅਗਲੇ ਰਾਊਂਡ ਜਾਊਗੀ ਬੀਬੀ ਸੁਖਮਨ ਕੌਰ ਜੀ ਤੁਸੀਂ ਲਾਗੇ ਲਾਗੇ ਰਹੋ ਜ਼ਿਆਦਾ ਦੂਰ ਨਾ ਜਾਇਓ ਅਤੇ ਇਸ ਮੈਚ ਦੇ ਵਿੱਚ ਅਜੇ ਕਾਫੀ ਫਸਮਾ ਮੈਚ ਆ ਦੋਨੇ ਬੀਬੀਆਂ ਆਪਣੇ ਜ਼ੋਰ ਦਿਖਾ ਰਹੀਆਂ ਨੇ ਬੀਬੀ ਮਨਵੀਤ ਕੌਰ ਇੱਕ ਲੱਤ ਦਾ ਵਾਰ ਕਰਦੇ ਹੋਏ ਇੱਕ ਪੁਆਇੰਟ ਫਿਰ ਲੈ ਗਈ
ਇੱਕ ਪਾਸੇ ਬੀਬੀ ਸੁਪ੍ਰੀਤ ਕੌਰ ਵਾਰ ਨੂੰ ਰੋਕਦੇ ਬੀਬੀ ਮਨਦੀਪ ਕੌਰ ਨੇ ਨਾਲ ਹੀ ਪੁੱਛਣ ਦਾ ਇਸ਼ਾਰਾ ਸੋ ਇੱਥੇ ਹੀ ਹੁਣ ਸੰਪੂਰਨਤਾ ਹੋਈ ਆ ਮੁਕਾਬਲੇ ਦੇ ਜੇਤੂ ਸ਼ਹੀਦ ਬਾਬਾ ਜੀਤ ਸਿੰਘ ਦੀ ਗੱਤਕਾ ਖੜ ਕੇ ਬੀਬੀ ਮਨਦੀਪ ਕੌਰ ਜੀ ਬੋਲੇ ਸੋ ਅਕਾਲ ਬੀਬੀ ਮਨਦੀਪ ਕੌਰ ਜੀ ਨੂੰ ਬੇਨਤੀ ਆ ਕਿ ਸਿੰਘ ਸਾਹਿਬ ਗਿਆਨੀ ਬਾਬਾ ਜਗਦੀਪ ਸਿੰਘ ਦੇ ਪਾਸੋਂ 20 ਦਬੜੇ ਜਿਹੜੇ ਆ ਪ੍ਰਾਪਤ ਕਰੋ We're here with another competitor, and your name is? Supreet Kaur. So, Supreet Kaur, where are you from? From Virginia. And are you also on DC Gatka team? Yeah. So, how long have you been doing Gatka? For about a year. And what was your favorite part of this competition? Definitely seeing the kids go, and when the music was kind of off, everyone did jikare, so it was good seeing that support come from everybody. Okay, thank you. And we're here with another competitor. Your name is? Jasneet Kaur. And Jasneet Kaur, where are you from? I'm from Virginia. And how long have you been doing Gatka? 6 months. So what was your favorite part of this competition? Just the entire experience altogether. You know, just watching the other matches, knowing that you're probably going next. And even if you're not, just, again, watching the matches, because you can learn a lot just from watching. Thank you. Why could you get called so? Why could you give it the? So today I'm here with Dipjot Kaur, and she is a participant in the Gatka competition today. So tell us, what group are you in? I'm in the women's junior. And what team do you play for? Baba Jeet Gatka Akhada. And so, where are you from? I'm from New Jersey. Oh, so that's a pretty long drive. So what was your favorite part of today's competition? I really enjoy watching the fights, to be honest. You learn a lot from watching other people, you know, picking up new tricks and, like, you know, like scouting out the competition and that kind of stuff. So how long have you been doing Gatka? 3 years. Thank you. And what is your, like, what would you say to someone who wants to get into Gatka? I would say go for it. Just, you know, don't be afraid to hit people and get hit, because a lot of beginners are afraid to get hit. But it's really not that bad. But it's a good martial arts. I feel like a lot of people should try it. Thank you. We're here with? Jaskita. And Jaskita, can you tell me, where are you from? I'm from Philadelphia. And what team are you part of? Bayajit Sanji. So how many years have you been doing Gatka? I've been doing it for 1 year. It's the first year? Yeah. And what are you participating in today? Like, what group are you in? I did fighting for junior girls. Okay, and how did you like the Gatka competition today? It was pretty fun. You got to learn new things. And the best part is, like, it doesn't matter if, like, you win or you lose. It's, like, how you play the game. And it was, like, really fun. So what would you recommend, or what tips did you give to someone new coming in Gatka? Just, like, try to, like, see what, like, the other people are doing in the akara and, like, try to, like, make up with it. So, like, thank you. Vaheguru Ji Ka Khalsa, Vaheguru Ji Ki Fateh Ji. This is Amarjeet Kaur from Nishkan TV. And today we have a very special singh, Lakhveer Singh Khalsa Ji, with us from Punjab. And we were lucky to have him today on Nishkan TV. Vaheguru Ji Ka Khalsa, Vaheguru Ji Ki Fateh Singh Sahib. Vaheguru Ji Ki Fateh. ਨਿਸ਼ਕਾਮ ਟੀਵੀ ਤੇ ਆਪ ਜੀ ਦਾ ਸਵਾਗਤ ਹੈ ਜੀ ਤੇ ਅਸੀਂ ਤੁਹਾਨੂੰ ਕੁਛ ਕੁਐਸਚਨ ਪੁੱਛਣਾ ਚਾਹੁੰਦੇ ਸੀਗੇ ਤੇ ਨਿਸ਼ਕਾਮ ਟੀਵੀ ਦੇ ਲਈ ਬੱਚਿਆਂ ਦੇ ਤੁਸੀਂ ਤੁਹਾਨੂੰ ਮੈਂ ਦੱਸ ਰਹੀ ਸੀ ਪਹਿਲਾਂ ਵੀ ਇਹ ਬੱਚਿਆਂ ਵੱਲੋਂ ਰਨ ਕੀਤਾ ਜਾ ਰਿਹਾ ਚੈਨਲ ਹੈਗਾ ਸਾਡੇ ਯੂਥ ਰੈਪ ਇੱਥੇ ਪਹੁੰਚੇ ਨਹੀਂ ਹੈਗੇ ਸੋ ਉਹਨਾਂ ਦੀ ਜਗ੍ਹਾ ਮੈਂ ਥੋੜ੍ਹਾ ਸਬਸਟੀਟਿਊਟ ਕਰ ਰਹੀ ਹੈਗੀ ਹਾਂ ਤੇ ਤੁਸੀਂ ਇੱਥੇ ਅੱਜ ਮੈਦਾਨੇ ਜੰਗ ਦੇ ਵਿੱਚ ਕਿਸ ਤਰੀਕੇ ਨਾਲ ਆਏ ਹੈਗੇ ਹੋ ਅਤੇ ਬੱਚਿਆਂ ਨੂੰ ਸਾਰੀ ਸੰਗਤ ਨੂੰ ਤੁਸੀਂ ਦਰਸ਼ਕਾਂ ਨੂੰ ਗੱਤਕੇ ਦੇ ਇਤਿਹਾਸ ਬਾਰੇ ਥੋੜ੍ਹਾ ਜਾਣਕਾਰੀ ਦਿਓ ਜੀ ਗੱਤਕਾ ਜੰਗ ਅਤੇ ਯੁੱਧ ਦੀ ਕਲਾ ਹੈ ਪਹਿਲਾਂ ਵੀ ਜੰਗਾਂ ਅਤੇ ਯੁੱਧਾਂ ਦੇ ਵਿੱਚ ਇਸ ਕਲਾ ਨੂੰ ਵਰਤਿਆ ਗਿਆ ਲੇਕਿਨ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਮੀਰੀ ਅਤੇ ਪੀਰੀ ਦਾ ਸਿਧਾਂਤ ਦਿੱਤਾ ਜਿਹਦੇ ਵਿੱਚ ਇਹ ਦੱਸਿਆ ਕਿ ਤਲਵਾਰ ਇਕੱਲੀ ਜਿਹੜੀ ਉਹ ਜ਼ਾਲਮ ਦੇ ਹੱਥ ਵਿੱਚ ਵੀ ਹੋ ਸਕਦੀ ਉਹ ਜ਼ੁਲਮ ਕਰ ਵੀ ਸਕਦੀ ਆ ਲੇਕਿਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਕਨਸੈਪਟ ਦਿੱਤਾ ਸਾਨੂੰ ਮੀਰੀ ਅਤੇ ਪੀਰੀ ਦਾ ਸਿਧਾਂਤ ਮੀਰੀ ਕੀ ਹੈ ਬਾਦਸ਼ਾਹੀ ਹੈ ਪੀਰੀ ਹੈ ਦਿਲ ਦੀ ਦਰਿਆਈ ਦਿਲ ਦੇ ਵਿੱਚ ਹਮਦਰਦੀ ਔਰ ਕਾਇੰਡਨੈਸ ਆਫ ਹਾਰਟ ਜੇਕਰ ਸਾਡੇ ਦਿਲ ਦੇ ਵਿੱਚ ਦਇਆ ਨਹੀਂ ਜਿਸ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ
ਦਇਆ ਧਰਮ ਦਾ ਮੂਲ ਹੈ। ਇਹ ਦਇਆ ਜਿਹੜੀ ਹੈ, ਜੇਕਰ ਧਰਮ ਦੇ ਆਪਣੇ ਹਿਰਦੇ ਦੇ ਵਿੱਚ ਧਰਮ ਨਹੀਂ, ਦਇਆ ਨਹੀਂ, ਤਾਂ ਉਹ ਹੱਥ ਦੇ ਵਿੱਚ ਫੜਿਆ ਹੋਇਆ ਕੋਈ ਵੀ ਸ਼ਸਤਰ ਜਿਹੜਾ ਉਹ ਕਿਸੇ ਦੇ ਲੁੱਟ ਖੋਹ ਲਈ ਵਰਤਿਆ ਜਾ ਸਕਦਾ। ਲੇਕਿਨ ਜਦੋਂ ਤੁਹਾਡੇ ਹਿਰਦੇ ਦੇ ਵਿੱਚ ਦਇਆ, ਐਜੂਕੇਸ਼ਨ ਹੈ, ਤਾਂ ਉਹੀ ਜਿਹੜਾ ਤੁਹਾਡੇ ਹੱਥ ਦੇ ਵਿੱਚ ਫੜਿਆ ਹੋਈ ਤਲਵਾਰ, ਕਿਰਪਾਨ, ਉਹ ਕਿਸੇ ਮਜ਼ਲੂਮ ਦੀ ਰਾਖੀ ਵੀ ਕਰ ਸਕਦੀ ਹੈ। ਇਸ ਕਰਕੇ ਗੱਤਕੇ ਨੂੰ ਕੰਸੈਪਟ ਆਫ ਜਿਹੜਾ ਆਰਮ ਹੈਗਾ, ਉਹਨੂੰ ਵਧੀਆ ਢੰਗ ਨਾਲ ਕਿਸੇ ਦੇ ਫਾਇਦੇ ਲਈ ਵਰਤਿਆ ਜਾਏ ਅਤੇ ਉਹ ਫਾਇਦੇਮੰਦ ਹੈ। ਇਹ ਸਾਨੂੰ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੱਸਿਆ, ਮਜ਼ਲੂਮ ਦੀ ਰਾਖੀ ਕਰਨ ਲਈ, ਆਪਣੀ ਸੈਲਫ ਡਿਫੈਂਸ ਲਈ ਇਹਨੂੰ ਜਦੋਂ ਕਿਤੇ ਲੋੜ ਪਵੇ ਉਦੋਂ ਵਰਤਣ ਦਾ ਹੁਕਮ ਹੈ। ਹਾਂਜੀ, ਤੁਸੀਂ ਅੱਜ ਮੈਦਾਨੀ ਜੰਗ ਵਿੱਚ ਕਿਸ ਤਰ੍ਹਾਂ ਐਜ਼ ਏ ਪਾਰਟੀਸਪੈਂਟ, ਐਜ਼ ਏ ਕੋਚ, ਐਜ਼ ਏ ਜੱਜ, ਐਜ਼ ਏ ਰੈਫਰੀ ਜਾਂ ਐਜ਼ ਏ ਜਸਟ ਦਰਸ਼ਕ ਆਏ ਹੈਗੇ ਹੋ ਜੀ? ਨਹੀਂ ਜੀ, ਮੈਨੂੰ ਭਾਈ ਸਾਹਿਬ ਉਹਨਾਂ ਨੇ ਦੱਸਿਆ ਸੀਗਾ ਵੀ ਮੈਦਾਨੀ ਜੰਗ ਉੱਥੇ ਹੋ ਰਿਹਾ। ਮੈਂ ਇੱਕ ਇਸ਼ਤਿਹਾਰ ਵਿੱਚ ਵੀ ਪੜ੍ਹਿਆ ਸੀ ਅਤੇ ਮੈਂ ਤਾਂ ਕੇਵਲ ਅੱਜ ਦੇਖਣ ਹੀ ਆਇਆ ਵੀ ਸਾਡੇ ਪੰਜਾਬ ਦੇ ਵਿੱਚ ਮੈਦਾਨੀ ਜੰਗ 'ਚ ਜਿਸਲੇ ਇੱਦਾਂ ਗੱਤਕੇ ਦੇ ਕੰਪੀਟੀਸ਼ਨ ਹੁੰਦੇ ਆ ਉਹਦੇ ਵਿੱਚ, ਤਾਂ ਇੱਥੇ ਜਿਹੜਾ ਕੰਪੀਟੀਸ਼ਨ ਹੋ ਰਿਹਾ ਉਹਦੇ ਵਿੱਚ ਕੀ ਡਿਫਰੈਂਸ ਆ? ਮੈਂ ਇਹ ਆਪਣੇ ਆਪ 'ਚ ਇੱਕ ਮੇਰਾ ਨਵਾਂ ਅਧਿਆਇ ਆ, ਮੈਂ ਇੱਥੇ ਜੱਜਮੈਂਟ ਕਰਾਂਗਾ ਵੀ ਕੀ ਇਹ ਕਿਸ ਤਰ੍ਹਾਂ ਦਾ ਕੰਸੈਪਟ ਆ, ਅਸੀਂ ਉਹਨੂੰ ਕਿਸ ਤਰ੍ਹਾਂ ਲੈ ਕੇ ਚੱਲਦੇ ਹਾਂ, ਕੀ ਉਹ ਬੱਚੇ ਜਿਹੜੇ ਇੱਥੇ ਗੱਤਕਾ ਖੇਡਦੇ ਆ ਕੰਸੈਪਟ ਇੱਕੋ ਹੀ ਆ, ਕੰਸੈਪਟ ਦੇ ਵਿੱਚ ਫਰਕ ਨਹੀਂ ਹੋਣਾ ਚਾਹੀਦਾ? ਉਹ ਅਸੀਂ ਉੱਥੇ ਮੈਦਾਨੀ ਜੰਗ ਵਿੱਚ ਜਾ ਕੇ ਦੇਖਦੇ ਹਾਂ ਕੀ ਸਿਸਟਮ ਹੈਗਾ ਉਹਨਾਂ ਦਾ। ਤੁਸੀਂ ਅੱਜ ਮੈਦਾਨੀ ਜੰਗ ਵਿੱਚ ਇੱਥੇ ਸਿੱਖ ਕਲਚਰਲ ਸੁਸਾਇਟੀ ਰਿਚ ਮੰਡਲ ਗੁਰਦੁਆਰਾ ਸਾਹਿਬ ਦੇ ਵਿੱਚ ਬੱਚਿਆਂ ਦੇ ਵਿੱਚ ਹੋਰ ਬਾਕੀ ਅਡਲਟ ਪਾਰਟੀਸਪੈਂਟਸ ਦੇ ਵਿੱਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ? ਉਤਸ਼ਾਹ ਬੜਾ ਆ ਬੱਚਿਆਂ ਵਿੱਚ, ਉਤਸ਼ਾਹ ਗੱਤਕੇ ਦੇ ਵਿੱਚ ਖਾਸ ਕਰਕੇ ਕਿਉਂਕਿ ਇੱਕ ਨਵੀਂ ਚੀਜ਼ ਹੈ USA ਦੇ ਵਿੱਚ, ਅਤੇ ਬੱਚਿਆਂ 'ਚ ਕਾਫੀ ਉਤਸ਼ਾਹ ਆ, ਬੱਚੇ ਬੜੇ ਇਹਦੇ ਲਈ ਉਤਸੁਕ ਹੈ। ਔਰ ਮੈਂ ਖੁਸ਼ੀ ਮਹਿਸੂਸ ਕਰਦਾ ਕਿ ਅੱਜ ਤੋਂ 30-35 ਸਾਲ ਜਦੋਂ ਅਸੀਂ ਗੱਤਕੇ ਦੀ ਸ਼ੁਰੂਆਤ ਕੀਤੀ ਸੀ ਅਤੇ ਐਜੂਕੇਸ਼ਨ ਬੇਸ 'ਤੇ, ਉਦੋਂ ਕੁਝ ਸਾਡੇ ਦਿਲ ਦੇ ਵਿੱਚ ਖਦਸ਼ੇ ਸੀਗੇ ਵੀ ਕਿ ਗੱਤਕੇ ਵਾਲੇ ਕਦੀ TV 'ਤੇ ਜਾਂ ਚੈਨਲ 'ਤੇ ਜਾਂ ਕਿਤੇ ਹੋਰ ਇਹੋ ਜਿਹੀ ਪਲੇਟਫਾਰਮ 'ਤੇ ਆਉਣਗੇ, ਅਤੇ ਅੱਜ ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ ਵੀ ਹਰੇਕ TV ਚੈਨਲ, ਹਰੇਕ ਜਿਹੜਾ ਵੀ ਕੋਈ ਆਪਣੇ ਆਪਣੇ ਥਾਂ ਪਰ ਥਾਂ ਆ, ਚਾਹੇ ਉਹ ਪਰਫੋਰਮੈਂਸ ਹੋਵੇ, ਚਾਹੇ ਉਹ ਫਾਈਟ ਹੋਵੇ ਗੱਤਕੇ ਦੀ, ਅਤੇ ਹਰੇਕ ਚੈਨਲ ਨੂੰ ਖੁਸ਼ੀ ਹੁੰਦੀ ਆ ਉਹ ਉਹਨੂੰ ਫਿਲਮਾ ਕੇ ਉਹਨੂੰ ਗੱਤਕਾ ਖੇਡਦੇ ਹੋਏ ਦਿਖਾ ਕੇ। ਤੁਹਾਨੂੰ, ਤੁਸੀਂ ਇੰਡੀਆ ਦੇ ਵਿੱਚ ਵੀ ਗੱਤਕਾ ਸਿਖਾਉਂਦੇ ਹੋ ਅਤੇ ਇੱਥੇ ਸਾਡੇ ਗੁਰਦੁਆਰਾ ਸਾਹਿਬ ਵੀ, ਥੈਂਕ ਯੂ, ਤੁਸੀਂ ਸਿਖਾ ਕੇ ਗਏ ਹੈਗੇ ਹੋ ਬੋਸਟਨ ਸਾਨੂੰ ਵੀ, ਅਡਲਟਸ ਨੂੰ, ਬੱਚਿਆਂ ਨੂੰ ਨਾਲ, ਸਾਨੂੰ ਗੱਤਕੇ ਤੁਸੀਂ ਜੋੜ ਕੇ ਗਏ ਹੋ ਅਤੇ ਉਸ ਕੋਚਿੰਗ ਦੇ ਸਦਕਾ ਹੀ ਅਸੀਂ ਇੱਥੇ ਆ ਕੇ 27 ਅਪ੍ਰੈਲ ਨੂੰ ਨਿਊਯਾਰਕ ਜੋ ਸਿੱਖ ਡੇ ਪਰੇਡ ਮਨਾਇਆ ਜਾਂਦੀ ਹੈਗਾ ਇੱਥੇ ਵਿਸਾਖੀ ਦੇ ਲਈ, ਉਸ ਦੇ ਵਿੱਚ ਆ ਕੇ ਅਸੀਂ ਪਰਫੋਰਮ ਕੀਤਾ ਸੀਗਾ ਅਡਲਟਸ ਨੇ ਅਤੇ ਬੱਚਿਆਂ ਨੇ, ਅਤੇ ਉਸ ਲਈ ਅਸੀਂ ਤੁਹਾਡੇ ਬੜੇ ਸ਼ੁਕਰਗੁਜ਼ਾਰ ਹਾਂ ਕਿ ਗੁਰੂ ਸਾਹਿਬ ਨੇ ਤੁਹਾਨੂੰ ਸੇਵਾ ਲਾਈ ਅਤੇ ਅੱਗੇ ਸਾਨੂੰ ਉਹ ਤੁਸੀਂ ਸਿੱਖਿਆ ਵੰਡੀ, ਅਤੇ ਸਾਡੇ ਹੁਣ ਅੱਜ ਵੀ ਐਕਚੁਅਲੀ ਗੱਤਕਾ ਕਲਾਸ ਉੱਥੇ ਚੱਲ ਰਹੀ ਹੈਗੀ ਆ ਬੋਸਟਨ ਦੇ ਵਿੱਚ। ਅਤੇ ਤੁਸੀਂ ਦੋਨਾਂ ਪਾਸੇ ਦਾ ਦੇਖਿਆ ਹੈਗਾ ਵੀ ਇੰਡੀਆ ਦੇ ਵਿੱਚ ਵੀ ਕੋਚਿੰਗ ਕੀਤੀ ਆ, ਸ਼ਾਇਦ ਤੁਸੀਂ ਕੈਨੇਡਾ ਦੇ ਵਿੱਚ ਵੀ ਕੋਚਿੰਗ ਕੀਤੀ ਆ ਅਤੇ ਇੰਡੀਆ ਆਪਣੇ ਇੱਥੇ USA ਵੀ ਕੀਤੀ ਆ ਅਲੱਗ ਅਲੱਗ ਗੁਰਦੁਆਰਾ ਸਾਹਿਬ ਦੇ ਵਿੱਚ, ਤੁਸੀਂ ਕੀ ਡਿਫਰੈਂਸ ਨੋਟਿਸ ਕਰਦੇ ਹੋ ਜਾਂ ਸਿਮਿਲੈਰਿਟੀਜ਼ ਨੋਟਿਸ ਕਰਦੇ ਹੋ ਉੱਥੇ ਦੇ ਸਟੂਡੈਂਟਸ ਦੇ ਵਿੱਚ ਅਤੇ ਸਾਡੇ ਇੱਥੇ ਦੇ ਸਟੂਡੈਂਟਸ ਦੇ ਵਿੱਚ ਬਾਹਰ ਕੰਟਰੀਆਂ ਦੇ ਵਿੱਚ, ਜੇ ਕੋਈ ਹੈਗਾ ਡਿਫਰੈਂਸ ਜਾਂ ਸਿਮਿਲੈਰਿਟੀ? ਨਹੀਂ, ਡਿਫਰੈਂਸ ਸਿਰਫ ਇੰਨਾ ਕਾ ਵੀ ਅਸੀਂ ਇੱਥੇ ਬੱਚਿਆਂ ਨੂੰ ਗੱਤਕਾ ਸਿਖਾਉਣ ਲੱਗੇ ਹਾਂ ਥੋੜ੍ਹਾ ਜਿਹਾ ਡਰ ਮਹਿਸੂਸ ਹੁੰਦਾ ਵੀ ਕਿਸੇ ਬੱਚੇ ਦੇ ਕੋਈ ਚੀਜ਼ ਲੱਗ ਗਈ, ਕਿਉਂਕਿ ਇੱਥੇ ਦੇ ਕਾਨੂੰਨ ਅਲੱਗ ਆ। ਉੱਥੇ ਅਸੀਂ ਕਿਸੇ ਨੂੰ ਸਿਖਾਉਣ ਲੱਗੇ ਹਾਂ ਥੋੜ੍ਹੀ ਸਖਤੀ ਵੀ ਕਰ ਲਈ ਦੀ ਆ, ਅਤੇ ਜਿੰਨਾ ਚਿਰ ਥੋੜ੍ਹੀ ਜਿਹੀ ਬੱਚੇ 'ਤੇ ਸਖਤੀ ਨਾ ਹੋਵੇ ਉਨਾ ਚਿਰ ਬੱਚਾ ਸਿੱਖ ਨਹੀਂ ਸਕਦਾ। ਅਤੇ ਇੱਥੇ ਦਾ ਥੋੜ੍ਹਾ ਜਿਹਾ ਸਾਡੇ ਮਨ ਦੇ ਵਿੱਚ ਇੱਕ ਥੋੜ੍ਹੀ ਜਿਹੀ ਡਰਾਵੈਕਸ ਆ ਵੀ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਵੀ ਬੱਚੇ ਨੂੰ ਪਿਆਰ ਨਾਲ, ਬੱਚੇ ਨੂੰ ਉਤਸ਼ਾਹ ਨਾਲ, ਪਰ ਇੱਥੇ ਦੇ ਬੱਚਿਆਂ 'ਚ ਟੈਲੈਂਟ ਵੀ ਜ਼ਿਆਦਾ ਆ ਮੈਂ ਮਹਿਸੂਸ ਕਰਦਾ, ਕਿਉਂਕਿ ਇੱਥੇ ਬੱਚੇ ਟੋਟਲੀ ਡਿਵੋਟਡ ਹੁੰਦੇ ਆ, ਅਤੇ ਉੱਥੇ ਜੇ ਸ਼ਾਮ ਨੂੰ ਆਏ ਸਵੇਰ ਨੂੰ ਹੋਰ ਕੋਈ ਕੰਮ ਆ, ਸ਼ਾਮ ਨੂੰ ਹੋਰ ਕੰਮ ਹੈ, ਅਸੀਂ ਉੱਥੇ ਬੱਚਿਆਂ ਨੂੰ ਖਿੱਚ ਧੂ ਕੇ ਨਾਲ ਲਾਉਂਦੇ ਹਾਂ। ਪਰ ਥੋੜ੍ਹੀ ਜਿਹੀ ਜਿਹੜੀ ਇੱਕ ਵਿਸ਼ਾਲ ਦਿਲੀ ਹੈ, ਜਿਹੜਾ ਇੱਕ ਡੇਅਰ ਹੋਣਾ ਹਾਰਟ ਪੱਖੋਂ ਵੀ, ਉਹ ਉੱਥੇ ਦੇ ਬੱਚਿਆਂ ਵਿੱਚ ਜ਼ਿਆਦਾ, ਇੱਥੇ ਦੇ ਬੱਚੇ ਥੋੜ੍ਹਾ ਜਿਹਾ ਸ਼ਾਰਪਨੈਸ ਇੰਨੇ ਨਹੀਂ ਹੈਗੇ, ਉੱਥੇ ਜ਼ਿਆਦਾ ਆ ਮੈਂ ਮਹਿਸੂਸ ਕਰਦਾ। ਇੱਥੇ ਥੋੜ੍ਹਾ ਜਿਹਾ ਚੱਲ ਪੈਂਦੇ ਆ, ਪਰ ਥੋੜ੍ਹਾ ਬਾਅਦ ਵਿੱਚ ਟਾਈਮ ਜ਼ਿਆਦਾ ਲੈਂਦੇ ਆ। ਧੱਕਾ ਸਟਾਰਟ ਨਹੀਂ, ਉਹਨਾਂ ਦਾ ਕਾਰਨ ਹੈ ਵੀ ਇੱਥੇ ਬੱਚੇ ਉਸ ਮਾਹੌਲ ਦੇ ਵਿੱਚ ਨਹੀਂ ਪਲੇ ਹੈਗੇ। ਜਿਸ ਤਰ੍ਹਾਂ ਇੱਕ ਸ਼ਹਿਰੀ ਬੱਚੇ ਅਤੇ ਪੇਂਡੂ ਬੱਚੇ ਦੇ ਵਿੱਚ ਫਰਕ ਹੁੰਦਾ, ਸ਼ਹਿਰ ਵਾਲਾ ਬੱਚਾ ਥੋੜ੍ਹਾ ਡਰਦਾ, ਪੇਂਡੂ ਬੱਚਾ, ਅਸੀਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਹਾਂ, ਅਸੀਂ ਜਿੱਦਾਂ ਕਿਤੇ ਮਾਹੌਲ 'ਚ ਕਹਿੰਦੇ ਚੱਲ ਠੀਕ ਹੈ ਮਾਰ ਇਹਦੇ ਇੱਕ ਹੋਰ ਮਾਰ, ਅਤੇ ਉਹ ਬੱਚਾ ਮਾਰ ਦਿੰਦਾ। ਸ਼ਹਿਰ ਵਾਲਾ ਬੱਚਾ ਥੋੜ੍ਹਾ ਜਿਹਾ ਉਹਨੂੰ ਕਹੀਏ ਵੀ ਮਾਰ, ਉਹ ਘਬਰਾ ਜਾਂਦਾ। ਇਹ ਫਰਕ ਆ ਇਹ ਇੱਥੇ ਦੀ ਐਜੂਕੇਸ਼ਨ ਦਾ ਅਤੇ ਇੰਡੀਆ ਦੀ ਐਜੂਕੇਸ਼ਨ ਦਾ, ਖਾਸ ਕਰਕੇ ਪੰਜਾਬ ਦਾ।
ਤੁਸੀਂ ਗਤਕਾ ਨੂੰ ਪ੍ਰਮੋਟ ਕਰਨ ਵਾਸਤੇ ਇੱਥੇ ਉੱਥੇ ਸਾਰੇ ਕਿਤੇ ਮਤਲਬ ਆਪਣੇ ਸਾਰੇ ਸਿੱਖ ਪੰਥ ਦੇ ਬੱਚਿਆਂ ਲਈ ਮੈਂ ਕਹੂੰਗੀ ਤੁਸੀਂ ਕੀ ਉਪਰਾਲੇ ਕਰ ਰਹੇ ਹੋ? ਉਪਰਾਲੇ ਇਸ ਤਰ੍ਹਾਂ ਹੈ ਜੀ, ਕਦੀ ਸਮਾਂ ਸੀ ਗਤਕਾ ਨਗਰ ਕੀਰਤਨਾਂ ਦੀ ਸ਼ਾਨ ਹੀ ਸੀਗਾ, ਨਗਰ ਕੀਰਤਨ ਖੇਡ ਆਏ ਉਹਦੇ ਵਿੱਚ ਓਕੇ ਦੈਟਸ ਇਟ, ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਪਰ ਅਸੀਂ ਮਹਿਸੂਸ ਕੀਤਾ ਤਲਵੰਡੀ ਸਾਹਿਬ ਅੱਜ ਤੋਂ ਕੋਈ 29 ਸਾਲ ਪਹਿਲਾਂ ਦੀ ਗੱਲ ਆ, ਉੱਥੇ ਇੱਕ ਕੈਂਪ ਲਾਇਆ, ਕੈਂਪ ਦੇ ਵਿੱਚ ਓਪਨ ਸੱਦਾ ਸੀਗਾ ਜਿੱਦਾਂ ਮਰਜ਼ੀ ਆ ਜਾਓ, ਉੱਥੇ ਕੈਂਪ ਲਾਇਆ। ਅਸੀਂ ਉੱਥੇ ਅਰਦਾਸ ਕੀਤੀ ਸਾਹਿਬ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਤਲਵੰਡੀ ਸਾਹਿਬੋ ਦਮਦਮਾ ਸਾਹਿਬ, ਜਿਹੜੀ ਕਿ ਗੁਰੂ ਕੀ ਕਾਂਛੀ ਕਰਕੇ ਵੀ ਜਾਣਿਆ ਜਾਂਦਾ। ਅਤੇ ਉੱਥੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਤੂੰ ਕਿਰਪਾ ਕਰ, ਇਹ ਸ਼ਸਤਰ ਵਿੱਦਿਆ ਜਿਹੜੀ ਆ ਸੰਸਾਰ 'ਤੇ ਫੈਲੇ, ਕਿ ਅਸੀਂ ਨਗਰ ਕੀਰਤਨਾਂ ਚੱਕ ਕੇ ਰਹਿ ਗਏ। ਔਰ ਸਤਿਗੁਰੂ ਨੇ ਇੰਨੀ ਕਿਰਪਾ ਕੀਤੀ, ਅੱਜ ਵਰਲਡ ਵਾਈਜ ਗੱਤਕਾ ਐਸੋਸੀਏਸ਼ਨਾਂ ਬਣੀਆਂ ਹੋਈਆਂ, ਦਾਸ ਇੰਟਰਨੈਸ਼ਨਲ ਚੀਫ ਸਪੋਕਸਮੈਨ ਆ ਇਸਮਾ ਦਾ, ਇੰਟਰਨੈਸ਼ਨਲ ਸਿੱਖ ਮਾਰਸ਼ਲ ਆਰਟ ਅਕੈਡਮੀ, ਜਿਹਦੇ ਚੇਅਰਮੈਨ ਸਰਦਾਰ ਹਰਜੀਤ ਸਿੰਘ ਜੀ ਗਰੇਵਾਲ ਨੇ, ਅੱਜ ਅਸੀਂ ਸਾਰਿਆਂ ਨੇ ਰਲ ਕੇ ਇਹ ਉਪਰਾਲਾ ਕੀਤਾ ਆ। ਸਕੂਲਾਂ ਅਤੇ ਕਾਲਜਾਂ ਅਤੇ ਯੂਨੀਵਰਸਿਟੀਆਂ ਪੰਜਾਬ ਦੇ ਵਿੱਚ ਇਹ ਲਾਗੂ ਹੋ ਚੁੱਕਾ ਐਜ਼ ਏ ਗੇਮ, ਐਜ਼ ਏ ਗੇਮ, ਜਿਸ ਤਰ੍ਹਾਂ ਹੋਰ ਗੇਮਾਂ ਦੇ ਬੱਚੇ ਪੜ੍ਹ ਕੇ ਨਾਲ ਜਾਣਗੇ ਸਪੋਰਟਸ ਦੇ ਤੌਰ 'ਤੇ। ਅਤੇ ਅਸੀਂ ਮਹਿਸੂਸ ਕਰਦੇ ਹਾਂ ਅੱਜ ਜਿੱਥੇ ਕੋਚ ਭਰਤੀ ਹੋਏ ਆ, ਬੱਚੇ ਕੱਲ੍ਹ ਨੂੰ ਇਹ ਪੜ੍ਹ ਕੇ ਕੋਈ DSP ਭਰਤੀ ਹੋਏਗਾ, ਕੋਈ ਹੋਰ ਅਦਾਰਿਆਂ ਦੇ ਵਿੱਚ ਐਜ਼ ਏ ਸਪੋਰਟਸਮੈਨ ਜਾਣਗੇ ਅਤੇ ਗੱਤਕਾ ਪ੍ਰਮੋਟ ਹੋਏਗਾ। ਖਾਸ ਕਰਕੇ ਇੱਕ ਗੱਲ ਦੱਸਣੀ ਚਾਹੁੰਦੇ, ਇਸ ਗੱਤਕੇ ਨੂੰ ਦੇਖ ਕੇ PAP ਜਲੰਧਰ, ਉਹਨਾਂ ਨੇ ਸਪੈਸ਼ਲ ਤੌਰ 'ਤੇ ਸਾਨੂੰ ਗੱਤਕੇ ਦੀ ਕੋਚਿੰਗ ਲਈ ਬੁਲਾਇਆ ਸੀ, ਔਰ ਆਪਣੀ PAP ਦੇ ਜਿਹੜੇ ਹੈਗੇ ਆ ਉੱਥੇ ਦੇ ਰੰਗਰੂਟ ਹੈ, ਉਹਨਾਂ ਦੇ ਵਿੱਚ ਗੱਤਕੇ ਲਈ ਸਪੈਸ਼ਲ ਤੌਰ 'ਤੇ ਸਾਨੂੰ ਸੱਦਿਆ, ਔਰ ਉਹਨਾਂ ਦੇ ਵਿੱਚ ਅਸੀਂ ਸਿਖਲਾਈ ਦਿੱਤੀ ਹੈ। ਬਹੁਤ ਵਧੀਆ ਹੈ ਜੀ, ਤੁਸੀਂ ਬੜੇ ਕੋਸ਼ਿਸ਼ਾਂ ਕਰ ਰਹੇ ਹੈਗੇ ਹੋ ਅਤੇ ਕਰਨੀਆਂ ਜਾਰੀ ਰੱਖਿਓ। ਸਰ ਗੁਰੂ ਸਾਹਿਬ ਦੀਆਂ ਸੀਸਾਂ ਹੈਗੀਆਂ, ਸੰਗਤ ਦੀਆਂ ਸੀਸਾਂ ਹੈਗੀਆਂ, ਤੁਸੀਂ ਪਲੀਜ਼ ਇਹਨੂੰ ਕੰਟੀਨਿਊ ਰੱਖਿਓ। ਅਤੇ ਮੈਂ ਕਈ ਵਾਰੀ ਨਾ ਬੱਚੇ ਹੁਣ ਪੁੱਛਦੇ ਹਾਂ, ਜਿੱਦਾਂ ਹੁਣ ਸਾਡੇ ਇੱਥੇ ਬੱਚੇ ਕਈ ਤਰੀਕੇ ਦੇ ਮਾਰਸ਼ਲ ਆਰਟਸ ਕਲਾਸਿਸ ਲੈਂਦੇ ਹੈਗੇ ਆ, ਸ਼ਾਮਾਂ ਨੂੰ ਜਾਂਦੇ ਆ, ਐਕਟੀਵਿਟੀਜ਼ ਕਰਦੇ ਹਾਂ, ਅਤੇ ਪੇਰੈਂਟਸ ਨੂੰ ਵੀ ਹੁੰਦਾ ਕਿ ਸਾਡੇ ਬੱਚੇ ਨੂੰ ਕੋਈ ਮਾਰਸ਼ਲ ਆਰਟ ਆਉਂਦਾ ਹੋਵੇ, ਹੈ ਨਾ, ਅਤੇ ਉਹਨਾਂ ਦੇ ਇਹਨਾਂ ਨੂੰ ਬੈਨੀਫਿਟ ਵੀ ਪਤਾ ਹੁੰਦਾ ਕਿ ਕਿਉਂ ਸਿਖਾਉਂਦੇ ਹਾਂ। ਪਰ ਗੱਤਕੇ ਦੇ ਲਈ ਇਹ ਇੱਦਾਂ ਕਨਵਿੰਸਡ ਨਹੀਂ ਹੁੰਦੇ ਹੈਗੇ। ਤੁਸੀਂ ਕੁਛ ਸਾਡੇ ਹੁਣ ਨਿਸ਼ਕਾਮ TV ਦੇ ਰਾਹੀਂ ਤੁਸੀਂ ਦੱਸਣਾ ਚਾਹੋਗੇ ਕਿ ਇਹ ਗੱਤਕਾ ਕਰਨ ਦੇ ਸੋਸ਼ਲੀ ਤੁਹਾਡੇ ਬੱਚਿਆਂ ਦੇ ਬਿਹੇਵੀਅਰ ਹੀ ਫਿਜ਼ੀਕਲੀ ਦੇ ਲਈ ਵੀ ਕਿਹੜੇ ਕਿਹੜੇ ਬੈਨੀਫਿਟਸ ਹੈਗੇ ਆ, ਤਾਂ ਕਿ ਬੱਚੇ ਗੱਤਕੇ ਦੇ ਨਾਲ ਜੁੜਨ ਅਤੇ ਜਿਹੜੇ ਪੇਰੈਂਟਸ ਆ ਉਹ ਵੀ ਫੀਲ ਕਰਨ ਕਿ ਹਾਂ ਸਾਡੇ ਬੱਚਿਆਂ ਲਈ ਚੰਗੀ ਚੀਜ਼ ਆ ਕਿ ਸਾਨੂੰ ਪਾਉਣਾ ਚਾਹੀਦਾ ਆ, ਅਤੇ ਤੁਸੀਂ ਥੋੜ੍ਹੇ ਜਿਹੇ ਉਹ ਬੈਨੀਫਿਟਸ ਦੱਸਿਓ ਜੀ ਸਾਡੀ ਸੰਗਤ ਨੂੰ। ਦੇਖੋ, ਗੇਮ ਤਾਂ ਕੋਈ ਵੀ ਆ, ਇੱਕ ਭਾਵਨਾ ਹੋਣੀ ਚਾਹੀਦੀ ਆ, ਗੇਮ ਜਿਹੜੀ ਭਾਵਨਾ ਕਰਕੇ ਬਣਦੀ ਆ, ਨਾ ਕਿ ਸਰੀਰ ਕਰਕੇ। ਸਰੀਰ ਕਰਕੇ ਜੇ ਬਣਦੀ ਹੈ ਅਤੇ ਉਹ ਕੁਛ ਸਮਾਂ ਗੇਮ ਦੇ ਵਿੱਚ ਪੈ ਕੇ ਸਰੀਰ ਨੂੰ ਉਸੇ ਢੰਗ ਨਾਲ ਉਹਨੂੰ ਬਣਾਉਣਾ ਪੈਂਦਾ ਅਤੇ ਫਿਰ ਗੇਮ ਬਣਦੀ ਹੈ। ਗੇਮ ਦੇ ਬੈਨੀਫਿਟ ਜਿਹੜੇ ਆ, ਚਾਹੇ ਉਹ ਮਾਰਸ਼ਲ ਆਰਟ ਗੱਤਕਾ ਹੈ, ਚਾਹੇ ਕੋਈ ਹੋਰ ਗੇਮ ਆ, ਫੁੱਟਬਾਲ ਹੈ ਜਾਂ ਬੇਸਬਾਲ ਆ ਜਾਂ ਹਾਕੀ ਹੈ ਜਾਂ ਫੁੱਟਬਾਲ ਆ, ਕੋਈ ਵੀ ਜਿਹੜਾ ਗੇਮ ਆ, ਉਹ ਮੋਟੋ ਇੱਕੋ ਹੀ ਹੈ, ਸਰੀਰ ਨੂੰ ਤੰਦਰੁਸਤ ਰੱਖਣ ਲਈ। ਜਿਹੜਾ ਬੱਚਾ ਪਲੇਅਰ ਹੋਏਗਾ ਉਹਦਾ ਮਾਇੰਡ ਵੀ ਅਤੇ ਸਰੀਰ ਵੀ ਦੋਨੋਂ ਹੀ ਬਹੁਤ ਵਧੀਆ ਢੰਗ ਨਾਲ ਡਿਵੈਲਪ ਕਰਨਗੇ। ਜਿਸ ਤਰ੍ਹਾਂ ਮੈਂ ਤੁਹਾਡੀ ਇੱਕ ਮੈਸੇਜ ਛੱਡਿਆ ਸੀਗਾ, ਤੁਹਾਡੀ ਈਮੇਲ 'ਚ ਵੀ ਸ਼ਾਇਦ ਆਇਆ ਹੋਊਗਾ, ਉਹਦੇ ਅਸੀਂ 10-12 ਇੱਕ ਇੱਦਾਂ ਦੇ ਪੁਆਇੰਟ ਸ਼ੁਰੂ ਕੀਤੇ ਆ, ਦੱਸੇ ਆ, ਕਿਉਂਕਿ ਉਹ ਸਾਇੰਸ ਦੇ ਮੁਤਾਬਕ ਆ। ਜਦੋਂ ਤੁਸੀਂ ਕਿਸੇ ਦਾ ਚੰਗਾ ਸੋਚਦੇ ਆ, ਤੁਹਾਡੀ ਇੱਕ ਹੈਪੀਨੈਸ ਕੈਮੀਕਲ ਪੈਦਾ ਹੁੰਦਾ, ਸਾਇੰਸ ਦੇ ਵਿਦਿਆਰਥੀ ਇਹਨੂੰ ਚੰਗੀ ਤਰ੍ਹਾਂ ਸਮਝਦੇ ਆ, ਉਹ ਹੈਪੀਨੈਸ ਜਿਹੜਾ ਕੈਮੀਕਲ ਆ ਉਹ ਤਾਂ ਹੀ ਪੈਦਾ ਹੋਏਗਾ ਜਦੋਂ ਤੁਸੀਂ ਚੰਗਾ ਸੋਚਦੇ ਹੋ, ਅਤੇ ਸੋਚਣ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਉਹ ਕਿਰਿਆ ਕਰਦਾ ਅਤੇ ਤੁਹਾਨੂੰ ਉਹ ਸਰੀਰ ਨੂੰ ਬੈਨੀਫਿਟ ਦਿੰਦਾ। ਨੰਬਰ 2, ਅਤੇ ਇਹਦੇ ਵਿੱਚ ਸ਼ਾਰਪਨੈਸ ਆ, ਇਹਦੇ ਵਿੱਚ ਬੜੀ ਤੇਜ਼ੀ ਨਾਲ ਇੱਕ ਦਿਮਾਗ ਜਿਹੜਾ ਬੜਾ ਤੇਜ਼ ਚੱਲਦਾ ਆ, ਕਿਉਂਕਿ ਅਸੀਂ ਜਦੋਂ ਅੱਗਿਓਂ ਕੋਈ ਖੜ੍ਹਾ ਉਹਦੇ 'ਤੇ ਵਾਰ ਕਰਨਾ, ਕਿੱਥੇ ਕਰਨਾ, ਕਦੋਂ ਕਰਨਾ, ਇੱਕਦਮ ਕਰਨਾ ਹੁੰਦਾ। ਇਸ ਕਰਕੇ ਇੱਕ ਸੋਲਿਡ ਸਰੀਰ, ਅੱਛਾ ਮਾਇੰਡ, ਚੰਗੀ ਨੇਚਰ, ਗੱਤਕੇ ਦੀ ਸਪੈਸ਼ਲ ਮੈਂ ਤੁਹਾਨੂੰ ਦੱਸ ਸਕਦਾ, ਹੋਰ ਗੇਮਾਂ ਬਾਰੇ ਤਾਂ ਮੈਂ ਨਹੀਂ ਬਹੁਤਾ ਗੱਲ ਕਰਦਾ। ਗੱਤਕੇ ਦਾ ਜਿਹੜਾ ਬੱਚਾ ਪਲੇਅਰ ਹੋਏਗਾ ਉਹ ਇੱਕ ਆਪਣੇ ਵਿਰਸੇ ਨਾਲ ਜੁੜੇਗਾ, ਇੱਕ ਆਪਣੇ ਜਿਹੜਾ ਗੁਰੂਆਂ ਅਤੇ ਪੀਰਾਂ ਨੇ ਸਾਨੂੰ ਇਤਿਹਾਸ ਦਿੱਤਾ ਹੈ ਉਹਦੇ ਨਾਲ ਜੁੜੇਗਾ। ਦੂਸਰਾ, ਜਿਸ ਤਰ੍ਹਾਂ ਪਿੱਛੇ ਜਿਹੇ ਸਮੇਂ ਦੇ ਵਿੱਚ ਦੇਖਿਆ ਗਿਆ ਵੀ ਉਹ ਜਿਹੜੇ ਡੋਪ ਟੈਸਟ ਹੋਏ ਆ ਉਹਦੇ ਵਿੱਚ ਕੁਝ ਜਿਹੜੇ ਵਿਦਿਆਰਥੀ ਸੀ ਜਾਂ ਜਿਹੜੇ ਪਲੇਅਰ ਹੈ ਉਹ ਉਹਦੇ ਵਿੱਚ ਪੋਜ਼ਿਟਿਵ ਪਾਏ ਗਏ, ਲੇਕਿਨ ਗੱਤਕੇ ਵਾਲਾ ਜਿਹੜਾ ਬੱਚਾ ਆ ਉਹ ਨਾ ਕਦੀ ਡਰੱਗ ਵਾਲੇ ਪਾਸੇ ਜਾਏਗਾ। ਗੱਤਕੇ ਵਾਲੇ ਬੱਚੇ ਨੂੰ ਇਹ ਪਤਾ ਲੱਗੂਗਾ ਵੀ ਅਸੀਂ ਆਪਣੇ ਪੇਰੈਂਟਸ ਦੀ ਸੇਵਾ ਕਰਨੀ ਆ, ਗੱਤਕੇ ਵਾਲੇ ਬੱਚੇ ਨੂੰ ਇਹ ਪਤਾ ਲੱਗੂਗਾ ਅਸੀਂ ਆਪਣੇ ਵਿਰਸੇ ਨਾਲ ਜੁੜ ਰਹੇ ਹਾਂ,
ਗਤਕੇ ਵਾਲੇ ਬੱਚੇ ਨੂੰ ਇਹ ਪਤਾ ਲੱਗੂਗਾ ਵੀ ਸਿੱਖੀ ਸਿਧਾਂਤ ਕੀ ਆ। ਜਿੰਨਾ ਚਿਰ ਅਸੀਂ ਸਿਧਾਂਤ ਦਾ ਨਹੀਂ ਪ੍ਰਚਾਰ ਕਰਦੇ ਉਨਾ ਚਿਰ ਮੈਂ ਸਮਝਦਾ ਕੋਈ ਵੀ ਗੇਮ ਜਿਹੜੀ ਆ ਉਹ ਪ੍ਰਫੁੱਲਤ ਨਹੀਂ ਹੋ ਸਕਦੀ। ਅਸੀਂ ਸਾਡੇ ਯਤਨ ਆ ਵਰਲਡ ਵਾਈਡ ਯਤਨ ਆ ਵੀ ਅਸੀਂ ਗਤਕੇ ਨੂੰ ਪ੍ਰਮੋਟ ਕਰਨ ਲਈ ਜਾਨ ਲਾ ਦਾਂਗੇ। ਔਰ ਵਿਸ਼ੇਸ਼ ਕਰਕੇ ਮੈਂ ਤੁਹਾਡਾ ਧੰਨਵਾਦ ਕਰਦਾ, ਨਿਸ਼ਕਾਮ ਟੀਵੀ ਜਿਹੜਾ ਆ ਉਹਦਾ ਮੈਂ ਧੰਨਵਾਦ ਕਰਦਾ। ਥੈਂਕ ਯੂ ਵੀਰ ਜੀ, ਤੁਸੀਂ ਆਪਣਾ ਸਮਾਂ ਕੱਢਿਆ ਅਤੇ ਸਾਡੇ ਨਾਲ ਥੋੜ੍ਹੇ ਰੂਬਰੂ ਹੋਏ ਅਤੇ ਸਾਨੂੰ ਬੜੀ ਖੁਸ਼ੀ ਹੋਈ ਕਿ ਆਪਣੇ ਲਖਵੀਰ ਸਿੰਘ ਵੀਰ ਜੀ ਸੀਗੇ ਇਹ ਬੋਲ ਰਹੇ ਆਪਣੇ ਨਾਲ ਅਤੇ ਇਹ ਵੀਰ ਜੀ ਮੈਨੂੰ ਮੈਂ ਨਾਮ ਚੇਤਾ ਭੁੱਲ ਗਿਆ ਰਘਵਿੰਦਰ ਸਿੰਘ ਵੀਰ ਜੀ ਇਹ ਵੀ ਨਾਲ ਨਿਊ ਜਰਸੀ ਅਤੇ ਇਹਨਾਂ ਨਾਲੋਂ ਨਾਲ ਆਏ ਹੈਗੇ ਆ ਜਿੱਥੇ ਅੱਛਾ ਜੀ ਪੁਰਾਣੇ ਗਤਕੇ ਦੇ ਪਲੇਅਰ ਹੈਗੇ ਆ ਅਤੇ ਹਾਂਜੀ ਕੋਚ ਵੀ ਹੈਗੇ ਆ ਅਤੇ ਇਹਨਾਂ ਨੇ ਉੱਥੇ ਨਾਲ ਵੀਰ ਜੀ ਦੇ ਆਏ ਹੈਗੇ ਆ ਅਤੇ ਅਸੀਂ ਇਹਨਾਂ ਦੋਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਕਿ ਸਾਡੇ ਰੂਬਰੂ ਹੋਏ। ਥੈਂਕ ਯੂ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸੰਗਤ ਜੀ, ਤਖਤ ਸੱਚਖੰਡ ਸ਼੍ਰੀ ਹਜ਼ੂਰ ਸ਼੍ਰੀ ਅਬਚਲ ਨਗਰ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਸੱਚਖੰਡ ਜਾਣ ਅਸਥਾਨ ਜਿੱਥੇ ਚੋਜੀ ਪਾਤਸ਼ਾਹ ਸਰਬੰਸਦਾਨੀ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਜੋਤੀ ਜੋਤ ਸਮਾਏ, ਹਜ਼ੂਰ ਨੇ ਉਸੇ ਮਹਾਨ ਪਵਿੱਤਰ ਅਸਥਾਨ 'ਤੇ ਪੰਜਾਂ ਸਿੰਘਾਂ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਖੜ੍ਹਿਆਂ ਕਰਕੇ ਸਤਿਗੁਰਾਂ ਜੀ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਨੂੰ ਗੁਰਤਾ ਗੱਦੀ ਗਰੀਬ ਨਿਵਾਜ ਨੇ ਬਖਸ਼ਿਸ਼ ਕੀਤੀ। ਬੱਚਿਆਂ ਨੂੰ ਮੈਂ ਬੇਨਤੀ ਕਰਾਂਗਾ ਜੇ ਆਪ ਸੁਣਨ ਦੀ ਖੇਚਲ ਕਰੋਗੇ, ਕਿਉਂਕਿ ਇਹ ਜਿਹੜੇ ਟੂਰਨਾਮੈਂਟ ਹੁੰਦੇ ਆ ਨਾ, ਤੁਹਾਡੇ ਅੰਦਰ ਸਿੱਖੀ ਦਾ ਉਤਸ਼ਾਹ ਵਧੇ ਅਤੇ ਸਿੱਖੀ ਸੰਸਕਾਰਾਂ ਨਾਲ ਜੁੜ ਸਕੋ। ਪਰ ਸੱਚਮੁੱਚ ਇਹਦੇ ਵਿੱਚ ਮੈਂ ਦੱਸਦਾ ਜ਼ਰੂਰ ਹੁੰਦਾ, ਜਿਹੜੀ ਸੱਚਮੁੱਚ ਦੀ ਲੜਾਈ ਹੁੰਦੀ ਹੈ ਨਾ, ਫਾਈਟ ਹੁੰਦੀ ਹੈ, ਉਹਦਾ ਕੁਝ ਰੰਗ ਢੰਗ ਥੋੜ੍ਹਾ ਜਿਹਾ ਹੋਰ ਹੁੰਦਾ ਅਤੇ ਉਹਦੇ ਵਾਸਤੇ ਬੜੀ ਮਿਹਨਤ ਅਤੇ ਬੜੀ ਸਿੱਖਿਆ ਦੀ ਲੋੜ ਹੈ। ਮੈਨੂੰ ਪਤਾ ਹੈ ਜਦੋਂ ਟੂਰਨਾਮੈਂਟ ਆਉਂਦਾ ਉਦੋਂ ਥੋੜ੍ਹੇ ਦਿਨ ਪਹਿਲਾਂ ਪ੍ਰੈਕਟਿਸ ਕਰਦੇ ਹੈ ਅਤੇ ਫਿਰ ਟੂਰਨਾਮੈਂਟ ਦੇ ਉਤਸ਼ਾਹ ਨਾਲ ਥੋੜ੍ਹੇ ਦਿਨ ਬਾਅਦ ਵਿੱਚ ਵੀ ਕਰਦੇ ਹੈ ਅਤੇ ਪਰ ਫਿਰ ਚੇਤਾ ਭੁੱਲ ਜਾਂਦਾ ਸਾਰਾ ਸਾਲ। ਅਤੇ ਜਿਹੜੇ ਪ੍ਰਬੰਧਕ ਵੈ ਆਪ ਹੀ ਹੁਣ ਨੌਜਵਾਨ ਅੱਗੋਂ ਪ੍ਰਬੰਧ ਕਰਦੇ ਹੈ, ਮੈਂ ਤਾਂ ਇਹ ਬੇਨਤੀ ਕਰਾਂਗਾ ਤਕਰੀਬਨ ਸਾਲ ਦੇ ਵਿੱਚ 10-12 ਟੂਰਨਾਮੈਂਟ ਹੋਣ ਜੋ ਨੌਜਵਾਨਾਂ ਨੂੰ ਅੰਦਰ ਇਹ ਉਤਸ਼ਾਹ ਮੱਠਾ ਨਾ ਪਵੇ, ਉਹਨਾਂ ਦੇ ਅੰਦਰ ਇਹ ਉਤਸ਼ਾਹ ਜਿਹੜਾ ਮਰੇ ਨਾ, ਹਰੇਕ ਦੂਸਰੇ ਤੀਸਰੇ ਮਹੀਨੇ ਬਾਅਦ ਉਹਨਾਂ ਨੂੰ ਪਤਾ ਹੋਵੇ ਕਿ ਅਗਲਾ ਫਿਰ ਟੂਰਨਾਮੈਂਟ ਆਉਣਾ। ਅਤੇ ਭਾਈ ਰਣਜੀਤ ਸਿੰਘ ਜੀ ਨੇ ਇਹ ਸਾਰੇ ਸਿੰਘਾਂ ਨੇ, ਮੈਂ ਨਾਮ ਇਸ ਕਰਕੇ ਉਹਨਾਂ ਦਾ ਵਾਰ ਵਾਰ ਲੈ ਲਿਆ ਕਿਉਂਕਿ ਉਹ ਸਾਧ ਸੰਗਤ ਜੀ ਪ੍ਰਬੰਧ ਤਾਂ ਕਰਨ ਵਾਸਤੇ ਸਾਰੇ ਸਿੰਘਾਂ ਦਾ ਸਹਿਯੋਗ ਹੁੰਦਾ ਪਰ ਇੱਕ ਨੇ ਅੱਗੇ ਲੱਗ ਕਰਕੇ ਚੱਲਣਾ ਹੁੰਦਾ। ਜਿਹੜੀਆਂ ਇਸ ਵਾਰ ਉਹਨਾਂ ਨੇ ਸੋਨੇ ਦੀ ਕਢਾਈ ਵਾਲੀਆਂ ਸ੍ਰੀ ਸਾਹਿਬਾਂ ਰੱਖੀਆਂ ਨਾ ਇਨਾਮ ਵਜੋਂ, ਉਹ ਬੜਾ ਇੱਕ ਵਿਲੱਖਣ ਕਾਰਜ ਕੀਤਾ ਹੈ ਕਿਉਂਕਿ ਯਾਦਗਾਰ ਜਿਹੜੀ ਹੈ ਉਹ ਸਾਰੀ ਉਮਰ ਵਾਸਤੇ ਸਾਂਭੀ ਜਾਂਦੀ ਹੈ ਅਤੇ ਘਰ ਵਿੱਚ ਪਈ ਹੋਈ ਚੀਜ਼ ਜਿਹੜੀ ਹੈ ਨਾ, ਜੇ ਅੰਗਰੇਜ਼ ਆਉਂਦੇ ਆ ਨਾ ਘਰਾਂ ਵਿੱਚ ਅਤੇ ਉਹ ਅਸੀਂ ਕਹਿ ਦਈਏ ਕਿ ਅਸੀਂ ਇਹ ਨਹੀਂ ਪੜ੍ਹਦੇ, ਉਹ ਫਿਰ ਵੀ ਤੁਹਾਨੂੰ ਕੋਈ ਨਾ ਕੋਈ ਆਪਣਾ ਲਿਟਰੇਚਰ ਦੇ ਜਾਂਦੇ ਆ। ਮੈਂ ਉਹਨਾਂ ਨੂੰ ਪੁੱਛਿਆ ਇਹਦਾ ਕਾਰਨ ਕੀ ਆ, ਜਦੋਂ ਅਗਲੇ ਨੇ ਪੜ੍ਹਨਾ ਹੀ ਨਹੀਂ ਤੁਹਾਨੂੰ ਜਵਾਬ ਦੇ ਦਿੱਤਾ ਅਤੇ ਤੁਸੀਂ ਫਿਰ ਕਿਉਂ ਦੇ ਜਾਂਦੇ ਆ। ਕਹਿੰਦੇ ਬਾਬਾ ਜੀ ਇਹਨਾਂ ਦੇ ਕੋਈ ਪੋਤਾ ਪੜ੍ਹੂਗਾ, ਅੱਗੋਂ ਕੋਈ ਪੋਤਰੀ ਪੜ੍ਹ ਲਊਗੀ, ਕੋਈ ਨਾ ਕੋਈ ਸਾਡੀ ਗ੍ਰਿਫਤ ਵਿੱਚ ਆਵੇਗਾ ਹੀ ਨਾ। ਅਤੇ ਜੇ ਘਰ ਵਿੱਚ ਸ਼ਸਤਰ ਪਏ ਆ, ਸਰੀਰ ਤਾਂ ਨਾਸ਼ਵੰਤ ਹੈ, ਅੱਗੋਂ ਆਉਣ ਵਾਲੀਆਂ ਨਸਲਾਂ ਸਮਝਣਗੀਆਂ ਕਿ ਸਾਡੇ ਜਿਹੜੇ ਹੈ ਉਹ ਇਹਨਾਂ ਯੁੱਧਾਂ ਵਿੱਚ ਭਾਗ ਲੈਂਦੇ ਰਹੇ ਹੈ। ਅੱਜ ਜੇ ਅਸੀਂ ਵੇਖੀਏ ਤਾਂ ਸਾਨੂੰ ਸਾਡੇ ਪੁਰਖਿਆਂ ਦੇ ਦਿੱਤੇ ਸੰਸਕਾਰ ਹੀ ਇਹਨਾਂ ਚੀਜ਼ਾਂ ਵੱਲ ਪ੍ਰੇਰਦੇ ਹੈ। ਮੈਂ ਇੱਕ ਬੇਨਤੀ ਹੋਰ ਕਰਨੀ ਹੈ, ਬਸ ਫਿਰ ਸਮਾਪਤੀ ਕਰਾਂਗਾ। ਜਿਹੜੇ ਸ਼ਸਤਰ ਹੁੰਦੇ ਆ ਨਾ, ਅਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਦਿੱਤਾ ਹੋਇਆ ਬਾਣਾ, ਇਹ ਸਤ ਸੰਗਤ ਜੀ ਰਾਜਸੀ ਠਾਠ ਹੈ। ਅਤੇ ਜੇ ਬਾਣੀ ਦਾ ਅਤੇ ਭਗਤੀ ਦਾ ਅੰਦਰ ਸਰੂਰ ਨਾ ਹੋਵੇ ਤਾਂ ਸਹਿਜ ਹੀ ਹਉਮੈ ਪੈਦਾ ਹੋ ਜਾਂਦੀ ਹੈ, ਕਿਉਂਕਿ ਬਾਣੀ ਨੂੰ ਵੇਖ ਕਰਕੇ ਜਿਹੜਾ ਅਗਲੇ ਦੇ ਮਨ ਵਿੱਚ ਭੈ ਆਉਂਦਾ ਹੈ ਅਤੇ ਜੇ ਫਿਰ ਬਾਣਾ ਪਾਇਆ ਸ਼ਸਤਰ ਪਹਿਨੇ ਹੈ ਅਤੇ ਹੰਕਾਰ ਨਾਲ ਫਤਿਹ ਹੀ ਨਾ ਬੁਲਾਵੇ ਅਤੇ ਸੀਸ ਹੀ ਨਾ ਝੁਕਾਵੇ, ਫਿਰ ਸਾਧ ਸੰਗਤ ਜੀ ਗੁਰੂ ਸਾਹਿਬ ਦੀ ਬਖਸ਼ਿਸ਼ ਨਹੀਂ ਪ੍ਰਾਪਤ ਹੁੰਦੀ। ਮੈਂ ਤੁਹਾਨੂੰ ਖਾਲਸੇ ਦੀ ਤਸਵੀਰ ਦਿਖਾਉਣਾ,
ਸਿੰਘ ਸਾਹਿਬ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਬਣਿਆ ਹੋਇਆ ਚਬੂਤਰਾ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ ਵੀਰ ਆਸਣ ਬੈਠਿਆ ਕਰਦੇ ਕੌਮ ਨੇ ਮਾਣ ਬਖਸ਼ਿਆ ਸਿੰਘ ਸਾਹਿਬ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਨੂੰ ਕੌਮ ਦੀ ਜਥੇਦਾਰੀ ਦਾ ਉਹ ਮਾਣ ਆਪ ਨੂੰ ਕਿਵੇਂ ਪ੍ਰਾਪਤ ਹੋਇਆ ਆਪ ਜੀ ਦਾ ਬਹੁਤ ਮਿੱਠ ਬੋਲੜਾ ਸੁਭਾਅ ਸੀ ਲੰਗਰ ਵਿੱਚ ਆਪ ਜੀ ਸੇਵਾ ਕਰਦੇ ਸਨ 4 ਸਾਲ ਦੀ ਉਮਰ ਸੀ ਜਦੋਂ ਆਪ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥਾਰਦਾਰ ਦੀ ਗੋਦ ਵਿੱਚ ਖੇਡੇ ਸੀਗੇ ਅਤੇ ਦਿਨ ਬਰ ਦਿਨ ਕਮਾਈ ਦੀਆਂ ਪੌੜੀਆਂ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਚੜ੍ਹਦੇ ਗਏ ਜਦੋਂ ਆਪ ਜੀ ਦੀ 7 ਸਾਲ ਦੀ ਉਮਰ ਸੀ ਉਦੋਂ ਆਪ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ੁੱਧ ਅਖੰਡ ਪਾਠੀ ਬਣ ਗਏ ਸਨ 14 ਸਾਲ ਦੀ ਉਮਰ ਵਿੱਚ ਆਪ ਜੀ ਨੇ ਸਾਰੀ ਬ੍ਰਹਮ ਵਿੱਦਿਆ ਪ੍ਰਾਪਤ ਕਰ ਲਈ ਸੀ ਅਤੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਆਪ ਵੀਰ ਆਸਣ ਲਾ ਕਰਕੇ ਬੈਠਿਆ ਕਰਦੇ ਸੀ ਸਾਧ ਸੰਗਤ ਜੀ ਸੀਸ 'ਤੇ ਝੂਲਦਾ ਫਰਲਾ ਅਤੇ ਝੁੱਲੇ ਹੋਏ 40 ਸੀਸ 'ਤੇ ਚੱਕਰ ਉਹਨਾਂ ਦੇ ਸਜੇ ਹੋਏ ਕਮਰ ਕੱਸੇ ਵਿੱਚ ਅਨੇਕਾਂ ਸ਼ਸਤਰ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜੀ ਦਾ ਤੇਗਾ ਏ ਤਖਤ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਵਿਖੇ ਉਸ ਤੇਗੇ ਦੇ ਰੋਜ਼ ਸ਼ਾਮ ਨੂੰ ਸੰਗਤਾਂ ਨੂੰ ਦਰਸ਼ਨ ਕਰਵਾਏ ਜਾਂਦੇ ਹੈ ਐਡਾ ਚੌੜਾ ਤੇਗਾ ਸਾਧ ਸੰਗਤ ਜੀ ਅੱਜ ਕੱਲ੍ਹ ਦਾ ਚੰਗਾ ਜਵਾਨ ਉਸ ਤੇਗੇ ਨੂੰ ਚੱਕ ਕਰਕੇ ਘੁਮਾ ਨਹੀਂ ਸਕਦਾ ਜਿਸ ਨੂੰ ਅਕਾਲੀ ਜੀ ਆਪਣੇ ਹੱਥਾਂ ਵਿੱਚ ਕਰ ਕਮਲਾਂ ਵਿੱਚ ਘੁਮਾਇਆ ਕਰਦੇ ਸੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਦੋਂ ਆਪ ਬੈਠਿਆ ਕਰਦੇ ਉਦੋਂ ਆਪ ਜੀ ਦੇ ਲਾਜ ਭਰੇ ਨੇਤਰ ਖਾਲਸੇ ਅੱਗੇ ਸਦਾ ਝੁਕੇ ਰਹਿੰਦੇ ਖਾਲਸੇ ਦੇ ਬਣਾਇਆ ਹੋਇਆ ਸੀ ਆਪ ਨੂੰ ਜਥੇਦਾਰ ਪਰ ਆਪ ਸਦਾ ਗੁਰੂ ਪੰਥ ਦੇ ਆਪਣੇ ਆਪ ਨੂੰ ਸੱਚਮੁੱਚ ਵਿੱਚ ਦਾਸ ਅਤੇ ਸੇਵਕ ਸਮਝਦੇ ਸੀ ਪੰਥ ਨੂੰ ਗੁਰੂ ਸਾਹਿਬ ਜੀ ਦਾ ਰੂਪ ਜਾਣ ਕਰਕੇ ਪੰਥ ਦੀਆਂ ਸੇਵਾਵਾਂ ਵਿੱਚ ਸੀਸ ਝੁਕਾਉਂਦੇ ਸਨ ਪਰ ਜਦੋਂ ਕਿਤੇ ਪੰਥ ਦੀਆਂ ਰਵਾਇਤਾਂ ਟੁੱਟਦੀਆਂ ਹੋਈਆਂ ਵੇਖਦੇ ਉਹ ਲਾਜ ਭਰੇ ਨੇਤਰਾਂ ਵਿੱਚ ਫਿਰ ਵੀਰ ਰਸ ਬਲ ਪੈਂਦਾ ਸੀ ਕਿਉਂਕਿ ਖਾਲਸੇ ਦਾ ਬਾਣਾ ਖਾਲਸੇ ਦੇ ਸ਼ਸਤਰ ਇਹ ਸਾਧ ਸੰਗਤ ਜੀ ਗਰੀਬ ਦੀ ਰੱਖਿਆ ਵਾਸਤੇ ਹੈ ਅਤੇ ਜਰਵਾਣੇ ਦੀ ਭੱਖਿਆ ਵਾਸਤੇ ਹੈ ਜਦੋਂ ਗੁਰਮਤਿ ਦੇ ਅਸੂਲਾਂ ਨੂੰ ਟੁੱਟਦਿਆਂ ਹੋਇਆਂ ਉਹਨਾਂ ਨੇ ਵੇਖਿਆ ਅਤੇ ਫਿਰ ਇਹ ਨਹੀਂ ਵੇਖਿਆ ਕਿ ਭਾਵੇਂ ਆਪਣੇ ਦੇਸ਼ ਦਾ ਬਾਦਸ਼ਾਹ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਬੈਠਿਆਂ ਹੋਇਆਂ ਆਪਣੇ ਕੋਟੜੇ ਮਾਰਨ ਦੀ ਸਜ਼ਾ ਸੁਣਾ ਦਿੱਤੀ ਸੀ ਇਹ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਸਿੰਘ ਸਾਹਿਬ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਜਿਹੜੀ ਉਹਨਾਂ ਦੀ ਸ਼ਖਸੀਅਤ ਸੀ ਜੋ ਉਹਨਾਂ ਦਾ ਜੀਵਨ ਸੀਗਾ ਜਿਸ ਤਰ੍ਹਾਂ ਦਾ ਉਹਨਾਂ ਨੇ ਜੀਵਨ ਜੀਵਿਆ ਖਾਲਸੇ ਦੀ ਜਿਹੜੀ ਅਸਲ ਤਸਵੀਰ ਸੀ ਉਹਦਾ ਨਮੂਨਾ ਉਹਨਾਂ ਦੀ ਜ਼ਿੰਦਗੀ ਨੇ ਪੇਸ਼ ਕੀਤਾ ਜਦੋਂ ਆਪ ਖਾਲਸੇ ਵਿੱਚ ਵਿਚਰਿਆ ਕਰਦੇ ਸੀਗੇ ਅਤੇ ਕਦੇ ਸਿੰਘਾਂ ਨੂੰ ਇਹ ਮਹਿਸੂਸ ਨਹੀਂ ਹੁੰਦਾ ਸੀ ਕਿ ਸਾਡੇ ਉੱਤੇ ਕੋਈ ਆਰੋਪ ਪਾਉਂਦੇ ਹੈ ਕਿਸੇ ਪ੍ਰਕਾਰ ਸਾਨੂੰ ਕੋਈ ਹੁਕਮ ਦੱਸਦੇ ਹੈ ਉਹਨਾਂ ਦੇ ਇੱਕ ਇੱਕ ਬਚਨ ਦੇ ਉੱਤੇ ਅਕਾਲੀ ਆਪਣੇ ਖੂਨ ਦੀ ਹੋਲੀ ਖੇਡ ਦਿੰਦੇ ਸੀ ਇਹ ਕੌਮ ਦੀ ਜਥੇਦਾਰੀ ਹੈ ਇਹ ਖਾਲਸੇ ਦੀ ਤਸਵੀਰ ਹੈ ਮੈਂ ਤੁਹਾਨੂੰ ਦੱਸ ਇਸ ਕਰਕੇ ਰਿਹਾ ਕਿ ਸਾਨੂੰ ਇਹ ਚੀਜ਼ਾਂ ਜਿਹੜੀਆਂ ਨਾ ਮਨ ਦੇ ਅੰਦਰ ਸ਼ੌਂਕ ਪੈਦਾ ਕਰਦੀਆਂ ਜਦੋਂ ਤੁਸੀਂ ਆਪਣੇ ਇਤਿਹਾਸਕ ਸਥਾਨਾਂ 'ਤੇ ਜਾਵੋ ਉਦੋਂ ਇਹਨਾਂ ਸ਼ਸਤਰਾਂ ਦੇ ਦਰਸ਼ਨ ਜ਼ਰੂਰ ਉੱਥੇ ਪਹੁੰਚ ਕਰਕੇ ਕਰੋ ਅਤੇ ਇੱਕ ਵਾਰ ਜਦੋਂ ਦਰਸ਼ਨ ਕਰੋ ਅਤੇ ਆਪਣੇ ਮਨਾਂ ਦੇ ਅੰਦਰ ਉਸ ਸਮੇਂ ਨੂੰ ਵਿਚਾਰੋ ਕਿ ਜਦੋਂ ਸਾਡੇ ਪੁਰਖਿਆਂ ਨੇ ਇਸ ਦੇਸ਼ ਦੀ ਆਣ ਅਤੇ ਸ਼ਾਨ ਨੂੰ ਇਹਨਾਂ ਸ਼ਸਤਰਾਂ ਦੇ ਨਾਲ ਕਾਇਮ ਰੱਖਿਆ ਸੀਗਾ ਅਸੀਂ ਵੇਖੋ ਜੇ ਤੁਹਾਨੂੰ ਕੋਈ ਗੁੰਮਰਾਹ ਕਰੇ ਅਤੇ ਤੁਸੀਂ ਸ਼ਸਤਰਾਂ ਨੂੰ ਛੱਡ ਬੈਠੋ ਬਾਣੇ ਨੂੰ ਤਿਆਗ ਬੈਠੋ ਤੁਹਾਨੂੰ ਇਹ ਸਮਝਣਾ ਚਾਹੀਦਾ ਕਿ ਸਾਡਾ ਤਾਂ ਜਨਮ ਹੀ ਖੰਡੇ ਦੀ ਧਾਰ 'ਚੋਂ ਹੋਇਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਪੈਦਾ ਹੀ ਖੰਡੇ ਦੀ ਧਾਰ 'ਚੋਂ ਕੀਤਾ ਇਸ ਕਰਕੇ ਸੰਗਤ ਨਾਲ ਜੁੜੇ ਰਹੋਗੇ ਅਤੇ ਸਦਾ ਸੱਚੇ ਪਾਤਸ਼ਾਹ ਜੀ ਮਹਾਰਾਜ ਦੀਆਂ ਬਖਸ਼ਿਸ਼ਾਂ ਪ੍ਰਾਪਤ ਰਹਿਣਗੀਆਂ ਨਾਮ ਦਾ ਅਭਿਆਸ ਗੁਰਬਾਣੀ ਕੰਠ ਕਰਨੀ ਅਤੇ ਸ਼ਸਤਰ ਵਿੱਦਿਆ ਦਾ ਰੋਜ਼ ਅਭਿਆਸ ਪਕਾਉਣਾ ਇਹ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਦੀ ਆਗਿਆ ਹੈ ਹੁਣ ਅੰਦਰ ਗੁਰਦੁਆਰਾ ਸਾਹਿਬ ਕਥਾ ਦਾ ਸਮਾਂ ਹੈ ਅਤੇ ਹਾਜ਼ਰੀ ਭਰ ਕੇ ਮੈਂ ਦੁਬਾਰਾ ਫਿਰ ਇੱਥੇ ਸਟੇਜ 'ਤੇ ਆਵਾਂਗਾ ਭਾਈ ਰਣਜੀਤ ਸਿੰਘ ਸਾਹਿਬ ਉਹਨਾਂ ਵਾਸਤੇ ਮੈਂ ਤਖਤ ਸਾਹਿਬ ਤੋਂ ਸਰੋਪਾਓ ਲੈ ਕਰਕੇ ਆਇਆ ਅਤੇ ਸੰਗਤ ਦੇ ਵਿੱਚ ਉਹ ਸਰੋਪਾਓ ਦੀ ਬਖਸ਼ਿਸ਼ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਅਸੀਸ
ਉਹ ਮੈਂ ਇਸ ਕਰਕੇ ਲੈ ਕਰਕੇ ਆਇਆ ਤੁਹਾਨੂੰ ਨੌਜਵਾਨਾਂ ਨੂੰ ਉਤਸ਼ਾਹ ਪ੍ਰਾਪਤ ਹੋਵੇ ਜੇ ਤੁਸੀਂ ਇੱਥੇ ਇੱਕ ਕਦਮ ਪੁੱਟੋਗੇ ਨਾ ਤਖ਼ਤ ਸਾਹਿਬ ਤੋਂ ਬਥੇਰੀਆਂ ਬਖਸ਼ਿਸ਼ਾਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਅੰਤਰੀਵ ਵੀ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ